ਭਰਾ ਕੀ ਹਾਲ ਚਾਲ ਨੇ? ਠੀਕ ਠਾਕ। 2026 10 ਤਰੀਕ ਦੀ ਭਰਾ ਦੀ ਵੀਡੀਓ 13 ਪੀਸ ਬਈ ਨੌ ਵਾਸਤੇ ਲੈ ਕੇ ਹਾਜ਼ਰ ਹੋਏ। ਲੋਕੇਸ਼ਨ ਸਾਡੀ ਕਸੂਰ ਕਾਰਗੋ ਹਾਲ ਪਾਕਿਸਤਾਨ। ਰੇਟ ਭਰਾ ਦੀ ਬਿਲਕੁਲ ਮੁਨਾਸਬ 1300 ਰੁਪਏ ਪਾਰ। ਨੋ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਬਈ ਰਾਬਤਾ ਕਰ ਲੈਣਾ। ਕਾਰਗੋ ਹਾਲ ਪਾਕਿਸਤਾਨ। ਨੋ ਭਰਾ ਦੀ ਸ਼ੌਪ ਕਰੋ। ਲੋਕੇਸ਼ਨ ਕਸੂਰ ਕਾਰਗੋ ਹਾਲ ਪਾਕਿਸਤਾਨ। ਨੋ ਭਰਾ ਦੀ ਸ਼ੌਪ ਕਰ ਲਓ। ਨੋ ਭਰਾ ਦੀ ਸ਼ੌਪ ਕਰ ਲਓ। ਲੋਕੇਸ਼ਨ ਕਸੂਰ ਕਾਰਗੋ ਹਾਲ ਪਾਕਿਸਤਾਨ। ਨੋ ਭਰਾ ਦੀ ਸ਼ੌਪ ਕਰ ਲਓ। ਲੋਕੇਸ਼ਨ ਕਸੂਰ ਕਾਰਗੋ ਹਾਲ ਪਾਕਿਸਤਾਨ। ਨੋ ਭਰਾ ਦੀ ਸ਼ੌਪ ਕਰ ਲਓ। ਨੋ ਭਰਾ ਦੀ ਸ਼ੌਪ ਕਰ ਲਓ। ਸਸਤੀ ਡੀਲ ਭਰਾ ਦੀ 1300 ਰੁਪਏ ਪਾਰ। ਨੋ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਬਈ ਰਾਬਤਾ ਕਰ ਲੈਣਾ। इधर कुछ नहीं आया, कुछ नहीं आया।